अजीत वैब टीवी देखने वाले तमाम दर्शकों मेरे वनियों जानी लखविंदर शर्मा वनियों सत श्रीकाल तमाम दर्शकों का अजीत वैब टीवी पर स्वागत है। आम आदमी पार्टी के सीनियर मैंबर कार्यकारिणी मैंबर ते तलवंडी साबो विधानसभा हल्के तो दूसरी बार जिते प्रोफेसर बलजिंदर कौर किसी भी जान पछाण के मथाद ने अपना इन्हां दे बारे अज गलबात करदे आं। अजीत दे नाल स्पैशल गलबात करदे आं। सब तो पहला तो पहला भी इंटरव्यू करी सी, तुहानूं वधाइयां जिते दी। बहुत बहुत वधाइयां जी। सारे पंजाब नूं बहुत मुबारकबाद आ कि जिस उमंग दे नाल लोकां ने आम आदमी पार्टी की सरकार बनाई, इन्ना वड्डा फतवा दिता। सो मैं सब की बहुत रेणी हाँ, सब नूं बहुत वधाई है। थैंक यू। सब तो पहला तो मैडम साडे अजीत दे जिहड़े दर्शक है, तमाम दर्शक आप जी दे जीवन बारे जानना चाहुंदे आ। मेरी देखो जिहड़ा जीवन आ कहिंदे हुंदे आ उह पब्लिक नूं हमेशा ही समर्पित आ। ते डे वन तो लैके एक यही तमन्ना यही एक रही आस कि पब्लिक दे नाल जिहड़ी अपनी जिंदगी उहनूं बतीत किया जाए। सो शुरू तो लैके बचपन तो लैके एक लोकां दे नाल मिल के रहना, पॉलिटिक्स दे विच रहना, सो यही बेसिकली रुझान रहा है। ते टाइम टाइम सिर चलो मैं धन्नवाद दी अरविंद केजरीवाल जी होरां दी जिन्हां ने मौका दिता, जिन्हां ने समां दिता। खास तौर पर मेरे पंजाब के लोगों की बहुत रेणी आ, खास तौर पर तलवंडी साबो के लोगों की बहुत रेणी आ कि जिन्हां ने इन्ना क भरोसा जताया कि दूजी बारी फिर मैं विधानसभा दी पौड़ियां चढ़ाया। इस वेले दूजी बार जित्ती हो जी, किवें लगदा है? पहला ऐ लगता सी जिवें पर हुण बहुत वड्डी लीड विरोधियों नूं तुसीं हराया, किवें मानदे हो? देखो जदों सरकार नहीं हुंदी, ओपोजिशन दे विच होने हो तां बहुत सारे हर्डल्स हुंदे आ, बहुत सारियां चैलेंजेस हुंदे आ जिहड़े कि पूरे करने हुंदे आ। पर एक गल मान नाल कही जा सकती है कि आम आदमी पार्टी ओपोजिशन 'च हुंदे हुए पंजाब दे हर मसले दी गल करदी सी। सो इस वेले सरकार 'च आई आ तां भावें उह किसानां दी गल आ, मजदूरां दी गल आ, या फिर साडे स्टूडेंट्स की गल आ, यंगस्टर की गल आ, या फिर पंजाब चो नशा खत्म करन दी गल आ। और एक तो एक फैसला जिहड़ा आ वो पंजाब सरकार बड़ी तरीके दे नाल बड़े सुचजे ढंग दे नाल लऊगी, क्योंकि हाले सरकार बनी नूं बहुत थोड़े दिन होए आ तां बहुत सारे ऐलान जिहड़े आ साडे बकायदा मुख्यमंत्री साहब बनी हो, पंजाब सरकार बनी हो, आम आदमी पार्टी की सरकार बनी हो आ गए, और जिहड़े कि बहुत सोहणे आ, जिन्हां दा इंतजार पूरा पंजाब कर रहा सीगा। एक पेंशन लागू कीती आ तां जिहड़ा जिस फैसले दा स्वागत मैं कहिंदी आं पूरे पंजाब ने अपनियां झोलियां फैला के कीता, जिहड़ा होणा वी बहुत लाजमी सी। ਕਹਿਣਾ ਜਿਹੜੀਆਂ ਉਹ ਪਿੱਛੇ ਜੇ ਖਜ਼ਾਨਾ ਇੰਨਾ ਬਹੁਤ ਸੀ, ਹੁਣ ਤੁਸੀਂ ਇਹ ਇਹਨੂੰ ਕਿਵੇਂ ਲੈਂਦੇ ਹੋ, ਕਿਵੇਂ ਖਜ਼ਾਨਾ? ਕਿਸੇ ਵੀ ਸਰਕਾਰ ਨੂੰ ਕੰਮ ਕਰਨ ਦੇ ਲਈ ਉਹਦੀ ਇੰਟੈਂਸ਼ਨ ਹੋਣੀ ਚਾਹੀਦੀ ਹੈ, ਮੈਨੂੰ ਇਹ ਲੱਗਦਾ, ਮੈਂ ਇਸ ਗੱਲ 'ਤੇ ਬਿਲੀਵ ਕਰਦੀ ਹਾਂ। ਸੋ ਤਰੀਕੇ ਹੋਣੇ ਚਾਹੀਦੇ ਆ। ਜੇ ਇੱਕ ਪੈਨਸ਼ਨ ਸਕੀਮ ਲਾਗੂ ਕੀਤੀ ਹੈ ਤਾਂ ਉਹਦੇ 'ਚ ਵੀ ਬੜਾ ਕੁਛ ਹੈ ਜੀ ਜੀ। ਸੋ ਤੁਸੀਂ ਪਬਲਿਕ ਨੂੰ ਬੈਸਟ ਕਿਵੇਂ ਸਰਵ ਕਰ ਸਕਦੇ ਹੋ, ਪਬਲਿਕ ਦੀ ਕਚਹਿਰੀ 'ਚ ਤੁਸੀਂ ਆਪਣਾ ਬੈਸਟ ਕਿਵੇਂ ਦੇ ਸਕਦੇ ਹੋ? ਮੇਰੇ ਖਿਆਲ ਨਾਲ ਸਭ ਤੋਂ ਜ਼ਰੂਰੀ ਹੈ ਕਿ ਸਰਕਾਰ ਪ੍ਰਾਇਓਰਿਟੀ ਬੇਸਿਸ 'ਤੇ ਜਦੋਂ ਪਬਲਿਕ ਨੂੰ ਲੈ ਕੇ ਚੱਲਦੀ ਹੈ ਤਾਂ ਕਦੇ ਮਾਰ ਨਹੀਂ ਖਾਂਦੀ। ਸੋ ਯਾਨੀ ਕਿ ਹਰ ਇੱਕ ਫੈਸਲਾ ਜਿਹੜਾ ਪੰਜਾਬ ਸਰਕਾਰ ਇਸ ਵੇਲੇ ਲਊਗੀ ਉਹ ਲੋਕਾਂ ਦੀ ਸਹਿਮਤੀ ਦੇ ਨਾਲ ਲੋਕ ਪੱਖੀ ਅਫਕੋਰਸ ਹੋਊਗਾ। ਜਿਵੇਂ ਇਹ ਮੁੱਖ ਮੰਤਰੀ ਜੀ ਨੇ ਦੇਖੋ ਆਪਣਾ ਆਹ ਨੰਬਰ ਜਾਰੀ ਕੀਤਾ, ਸਭ ਤੋਂ ਪਹਿਲਾਂ ਤਲਵੰਡੀ ਸਾਬੋ ਦਾ SDO ਇਸ ਫੜਿਆ ਗਿਆ ਸੀਗਾ, ਕਿਵੇਂ ਮੰਨਦੇ ਹੋ ਤਹਿਸੀਲਦਾਰ ਜਿਹੜਾ ਫੜਿਆ ਗਿਆ ਸੀ? ਨਹੀਂ ਉਹਦੇ 'ਚ ਦੇਖੋ ਇਹ ਤਾਂ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ, ਚਾਹੇ ਉਹ ਦਿੱਲੀ ਦੇ ਵਿੱਚ ਜਨਮ ਲੈਂਦੀ ਹੈ ਚਾਹੇ ਉਹ ਪੰਜਾਬ 'ਚ ਜਨਮ ਲੈਂਦੀ ਹੈ, ਤਾਂ ਉਹਦਾ ਜਨਮ ਹੀ ਇਸ ਗੱਲ ਕਰਕੇ ਹੁੰਦਾ ਕਿ ਜਿਹੜੀ ਕਰਪਸ਼ਨ ਆ ਉਹ ਕਿਸੇ ਵੀ ਲੈਵਲ 'ਤੇ ਟੋਲਰੇਟ ਨਹੀਂ ਕੀਤੀ ਜਾਊਗੀ ਜੀ ਜੀ। ਸੋ ਜਿਸ ਕਿਤੇ ਵੀ ਇਹੋ ਜਿਹਾ ਮਸਲਾ ਸਾਹਮਣੇ ਆਉਂਦਾ ਤਾਂ ਕਿਤੇ ਵੀ ਜਾ ਕੇ ਬਰਦਾਸ਼ਤ ਨਹੀਂ ਕੀਤਾ ਜਾਊਗਾ ਉਹਨੂੰ। ਸੋ ਯਾਨੀ ਕਿ ਇੱਕ ਜਿਹੜੀ ਚੰਗੀ ਸ਼ੁਰੂਆਤ ਆ ਉਹ ਸਰਕਾਰ ਦੀ ਹੋਈ ਹੈ, ਕਿਉਂਕਿ ਪੰਜਾਬ ਬੇਸਿਕਲੀ ਉਹ ਸੂਬਾ ਉਹ ਸਟੇਟ ਰਿਹਾ ਜਿਹਨੇ ਜਿਹੜੀਆਂ ਵੀ ਸਰਕਾਰਾਂ ਦੇ ਵਿੱਚ ਇੱਥੇ ਰਹੀਆਂ ਨੇ, ਜਿਹੜੀਆਂ ਵੀ ਸਰਕਾਰਾਂ ਪੰਜਾਬ ਨੇ ਹੰਢਾਈਆਂ ਨੇ, ਤਾਂ ਮੈਂ ਸਮਝਦੀ ਵੀ ਇੱਕ ਤਰ੍ਹਾਂ ਦਾ ਪ੍ਰੈਸ਼ਰ ਜਿਹੜਾ ਲੋਕਾਂ ਦੇ ਬਿਲਡਅਪ ਸੀਗਾ ਉਹ ਪਹਿਲੀ ਵਾਰੀ ਪ੍ਰੈਸ਼ਰ ਦੀਆਂ ਜੰਜੀਰਾਂ ਟੁੱਟੀਆਂ ਨੇ ਅਤੇ ਲੋਕਾਂ ਨੂੰ ਇੱਕ ਸੁਖਾਵਾਂ ਮਾਹੌਲ ਜਿਹੜਾ ਉਹ ਇਸ ਵੇਲੇ ਸਾਹਮਣੇ ਨਿਕਲ ਕੇ ਆਇਆ। ਹਲਕਾ ਤਲਵੰਡੀ ਸਾਬੋ ਦੀ ਗੱਲ ਕਰੀਏ, ਚੌਥਾ ਤਖ਼ਤ ਹੈ, ਇਤਿਹਾਸਕ ਸ਼ਹਿਰ ਹੈ, ਤੁਸੀਂ ਕਿਵੇਂ ਇਹਦਾ ਵਿਕਾਸ ਹੈ ਜਿਹੜਾ ਕਰੋਗੇ? ਪਹਿਲਾਂ ਵੀ ਤੁਸੀਂ ਆਪਦਾ ਨਹੀਂ, ਵਿਕਾਸ ਤਾਂ ਦੇਖੋ ਜੇ ਚੰਗੀ ਸਰਕਾਰ ਹੋਊਗੀ, ਚੰਗੀ ਇੰਟੈਂਸ਼ਨ ਹੋਊਗੀ ਤਾਂ ਵਿਕਾਸ ਉੱਥੋਂ ਹੀ ਸਟਾਰਟ ਹੋ ਜਾਂਦਾ ਆ। ਵਿਕਾਸ ਦੀ ਸ਼ੁਰੂਆਤ ਤਾਂ ਆਲਰੇਡੀ ਹੋ ਚੁੱਕੀ ਆ, ਜਦੋਂ ਕੋਈ ਥਾਣਿਆਂ 'ਚ ਕਚਹਿਰੀਆਂ 'ਚ ਇਸ ਵੇਲੇ ਕੋਈ ਮੰਗ ਨਹੀਂ ਕਰ ਰਿਹਾ, ਕਿਸੇ ਤੋਂ ਕੋਈ ਪੈਸਾ ਨਹੀਂ ਲੈ ਰਿਹਾ, ਕਿਸੇ ਤੋਂ ਕੋਈ ਡਿਮਾਂਡ ਨਹੀਂ ਰੱਖੀ ਜਾ ਰਹੀ, ਤਾਂ ਮੈਂ ਸਮਝਦੀ ਹਾਂ ਕਿ ਉਹਦੀ ਸ਼ੁਰੂਆਤ ਆਲਰੇਡੀ ਹੋ ਗਈ ਆ। ਬਾਕੀ ਡਿਵੈਲਪਮੈਂਟ ਇਹਦੇ 'ਚ ਕੋਈ ਇਹੋ ਜਿਹੀ ਇੰਸਟਰਕਸ਼ਨ ਹੈ ਹੀ ਨਹੀਂ ਆ ਕਿ ਜਿੱਥੇ ਕਿਹਾ ਜਾਂਦਾ ਸੀਗਾ ਕਿ ਫਲਾਣੇ ਨੇ ਵੋਟ ਨਹੀਂ ਪਾਈ, ਧਮਕੇ ਨੇ ਵੋਟ ਨਹੀਂ ਪਾਈ, ਤਾਂ ਉਹਦੀਆਂ ਗਲੀਆਂ 'ਚ
ਹੋਰ ਕਰ ਦਿਓ ਨੋਟ ਲਾਈਕ ਦੈਟ ਹਰ ਇਨਸਾਨ ਨੂੰ ਜਿਹੜਾ ਉਹ ਵਧੀਆ ਤਰੀਕੇ ਦੇ ਨਾਲ ਟਰੀਟਮੈਂਟ ਜਿਹੜਾ ਇਸ ਵੇਲੇ ਮਿਲਦਾ ਯਾਨੀ ਕਿ ਜੇ ਸਰਕਾਰ ਆ ਤਾਂ ਗਵਰਨਮੈਂਟ ਇਜ਼ ਫੋਰ ਐਵਰੀ ਵਨ ਨਾ ਕਿ ਕਿਸੇ ਪਰਟੀਕੁਲਰ ਲਈ ਹੈ ਅਤੇ ਜੇ ਆਪਾਂ ਹਲਕੇ ਦੇ ਮੁੱਖ ਕੰਮ ਜੇ ਤੁਸੀਂ ਫਿਰ ਵੀ ਤੁਸੀਂ ਹੁਣ ਰਹੋਗੇ ਬਹੁਤ ਸਾਰੇ ਕੰਮ ਆ ਸਕੂਲਸ ਦੀ ਗੱਲ ਆ ਹੋਸਪਿਟਲਸ ਦੀ ਗੱਲ ਆ ਮੰਡੀਆਂ ਦੇ ਵਿੱਚ ਪਾਣੀ ਸੀਵਰੇਜ ਬਲੋਕੇਜ ਦੀਆਂ ਮੁਸ਼ਕਿਲਾਂ ਨੇ ਯਾਨੀ ਕਿ ਬਹੁਤ ਸਾਰੇ ਮਸਲੇ ਆ ਜਿਹੜੇ ਕਰਨ ਵਾਲੇ ਪਏ ਆ ਪਿੰਡਾਂ ਨੂੰ ਪੀਣ ਵਾਲਾ ਪਾਣੀ ਨਹੀਂ ਪਹੁੰਚਦਾ ਪਾਣੀ ਦੀ ਬਹੁਤ ਵੱਡੀ ਕਿੱਲਤ ਆ ਪਿੰਡਾਂ ਦੇ ਵਿੱਚ ਸੋ ਇੱਕ ਤੋਂ ਇੱਕ ਮਸਲਾ ਜਿਹੜਾ ਇੱਥੇ ਹੱਲ ਕਰਨਾ ਅਤੇ ਜਿਹਦੇ ਲਈ ਸਰਕਾਰ ਹਾਲੇ ਲਾਈਕ ਥੋੜ੍ਹਾ ਬਹੁਤ ਟਾਈਮ ਜਿਹੜਾ ਮੰਗਦੀ ਹੈ ਕਿਉਂਕਿ ਇੱਕ ਸਿਸਟਮ ਨੂੰ ਇੱਕ ਟਰੈਕ 'ਤੇ ਚੜ੍ਹਾਉਣ ਦੇ ਲਈ ਮੈਨੂੰ ਲੱਗਦਾ ਕਿ ਇਹਦੇ ਲਈ ਥੋੜ੍ਹਾ ਜਿਹਾ ਟਾਈਮ ਚਾਹੀਦਾ ਸਾਡੇ ਹਲਕੇ ਦੇ ਵਰਕਰ ਆ ਜਿਹੜੇ ਉਹਨਾਂ 'ਚ ਥੋੜ੍ਹੀ ਜਿਹੀ ਐਂ ਵੀ ਸਾਡਾ ਦੂਸਰੀ ਵਾਰ ਜਿਸਨੂੰ ਜਿਤਾਇਆ ਸੀ ਕੈਬਨਿਟ ਮੰਤਰੀ ਬਣਨਾ ਚਾਹੁੰਦੀ ਸੀ ਨਿਰਾਸ਼ਤਾ ਹੈ ਕਿਵੇਂ ਨਹੀਂ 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 ਕੋਈ ਨਿਰਾਸ਼ਤਾ ਨਹੀਂ ਦੇਖੋ ਲੋਕਾਂ 'ਚ ਨਿਰਾਸ਼ਤਾ ਨਹੀਂ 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 ਕੋਈ ਨਿਰਾਸ਼ਤਾ ਨਹੀਂ ਸਾਰੇ ਦੇਖੋ ਸਾਰੇ ਬੜੇ ਸਿਆਣੇ ਆ ਬੜੇ ਸੂਝਵਾਨ ਆ ਅਤੇ ਮੈਂ ਸਾਰਿਆਂ ਦੀ ਬਹੁਤ ਰਹਿਣੀ ਹੈ ਕਿ ਉਹਨਾਂ ਨੇ ਇੰਨਾ ਕੁ ਮਾਣ ਦਿੱਤਾ ਇੰਨਾ ਕੁ ਸਮਾਨ ਦਿੱਤਾ ਕਿ ਦੂਸਰੀ ਵਾਰੀ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਾਈਆਂ ਯਾਨੀ ਕਿ ਇੱਕ ਜ਼ਿੰਮੇਵਾਰੀ ਜਿਹੜੀ ਹੈ ਦੂਜੀ ਵਾਰੀ ਦਿੱਤੀ ਹੈ ਅਤੇ ਸਰਕਾਰ ਉਹਨਾਂ ਦੀ ਆਪਣੀ ਆ ਕੋਈ ਗੱਲ ਨਹੀਂ ਸੋ ਪਾਰਟੀ ਦਾ ਜੋ ਵੀ ਫੈਸਲਾ ਉਹ ਸਿਰ ਮੱਥੇ ਮਨਜ਼ੂਰ ਆ ਬਾਕੀ ਆਈ ਵਿਲ ਪੁੱਟ ਮਾਈ ਬੈਸਟ ਐਫਰਟਸ ਟੂ ਸਰਵ ਮਾਈ ਪੀਪਲ ਟੂ ਬੀ ਵਿਦ ਮਾਈ ਪੀਪਲ ਅਤੇ ਇੱਕ ਜੀ ਵਿਸਾਖੀ ਆ ਰਹੀ ਹੈ ਤਖ਼ਤ ਸ੍ਰੀ ਦਮਦਮਾ ਸਾਹਿਬ 'ਤੇ ਪਹਿਲਾਂ ਤੋਂ ਹੀ ਵਿਸਾਖੀ ਦਾ ਦਿਹਾੜਾ ਵੱਡੀਆਂ ਕਾਨਫਰੰਸਾਂ ਕੀਤੀਆਂ ਜਾਂਦੀਆਂ ਆਪਣੀ ਇਸ ਨਹੀਂ ਇਹਦੇ ਬਾਰੇ ਹਾਲੇ ਇਹਦੇ ਬਾਰੇ ਵਿਚਾਰ ਚਰਚਾ ਜਿਹੜੀ ਆ ਉਹ ਹਾਲੇ ਜੋ ਵੀ ਹੋਊਗਾ ਉਹ ਤੁਹਾਨੂੰ ਦੱਸਿਆ ਤੁਸੀਂ ਅਖੀਰ 'ਤੇ ਮੇਰਾ ਸਵਾਲ ਤੁਸੀਂ ਲੋਕਾਂ ਨੂੰ ਅਤੇ ਮੁਲਾਜ਼ਮਾਂ ਨੂੰ ਕੀ ਕਹਿਣਾ ਚਾਹੁੰਦੇ ਸਾਰਿਆਂ ਨੂੰ ਮੈਂ ਤਾਂ ਨਵੀਂ ਸਰਕਾਰ ਦੀ ਬਹੁਤ ਮੁਬਾਰਕਬਾਦ ਬਹੁਤ ਵਧਾਈ ਦਿੰਦੀ ਹਾਂ ਕਿ ਸੁਖਾਵਾਂ ਮਾਹੌਲ ਜਿਹੜਾ ਉਹ ਮੰਗਦੇ ਸੀਗੇ ਉਹਨਾਂ ਨੂੰ ਇਸ ਪੰਜਾਬ ਸਰਕਾਰ ਦੇ ਵਿੱਚ ਮਿਲਿਆ ਅਤੇ ਇਕੱਠੇ ਹੋ ਕੇ ਸਾਰੇ ਦੱਬ ਕੇ ਕੰਮ ਕਰੀਏ ਅਤੇ ਪੰਜਾਬ ਨੂੰ ਬੈਟਰ ਬਣਾਈਏ ਬਿਲਕੁਲ ਜੀ ਇਹ ਸਨ ਪ੍ਰੋਫੈਸਰ ਬਲਜਿੰਦ ਕੌਰ ਜਿਹੜੇ ਦੂਸਰੀ ਵਾਰ ਵਿਧਾਨ ਸਭਾ ਦੇ ਵਿੱਚ MLA ਬਣੇ ਨੇ ਔਰ ਇਹਨਾਂ ਨੇ ਕਿਹਾ ਕਿ ਜਿਹੜਾ ਹਲਕਾ ਤਲਵੰਡੀ ਸਾਬੋ ਦਾ ਵਿਕਾਸ ਹੈ ਜਿਹੜਾ ਉਹ ਬਿਨਾਂ ਭੇਦਭਾਵ 'ਤੇ ਕੀਤਾ ਜਾਊਗਾ ਔਰ ਪੂਰੇ ਲੋਕਾਂ ਦੇ ਸਹਿਯੋਗ ਨਾਲ ਕਮੇਟੀਆਂ ਬਣਾ ਕੇ ਜਿਹੜਾ ਵਿਕਾਸ ਹੈ ਉਹ ਸ਼ੁਰੂ ਕੀਤਾ ਜਾਵੇ ਤਾਂ ਕਿਸੇ ਨੂੰ ਵੀ ਕੋਈ ਸਮੱਸਿਆ ਨਹੀਂ ਆਉਣ ਦਿੱਤੀ ਜਾਵੇਗੀ ਕੈਮਰਾਮੈਨ ਕਮਲ ਅਜੀਤ ਵੈਬ ਟੀਵੀ ਤਲਵੰਡੀ ਸਾਹਿਬ ਹੋ ਰਿਹਾ ਹੈ ਇੱਕ ਨਵੀਂ ਕ੍ਰਾਂਤੀ ਦਾ ਆਗਾਜ਼ ਘਰ ਬੈਠੇ ਸਰਕਾਰ ਤੱਕ ਪਹੁੰਚਾਓ ਆਪਣੀ ਆਵਾਜ਼ ਹੋਵੇ ਪੰਜਾਬੀ ਬੋਲੀ ਦਾ ਮੁੱਦਾ ਜਾਂ ਜਲਿਆਂ ਵਾਲੇ ਬਾਗ ਦੇ ਖੂਨੀ ਪਲ ਹੁਣ ਲਿਆ ਜਾਵੇਗਾ ਹਰ ਇੱਕ ਚੀਜ਼ ਦਾ ਹਿਸਾਬ ਤੇ ਬ੍ਰਿਟਿਸ਼ ਸਰਕਾਰ ਨੂੰ ਪਾਰਲੀਮੈਂਟ ਵਿੱਚ ਦੇਣਾ ਪਵੇਗਾ ਜਵਾਬ ਪੰਜਾਬੀ ਭਾਸ਼ਾ ਚੇਤਨਾ ਬੋਰਡ UK ਦੀ ਇੱਕ ਅਨੋਖੀ ਪਹਿਲ ਪੰਜਾਬੀ ਲੈਬ ਐਪ ਅੱਜ ਹੀ ਡਾਊਨਲੋਡ ਕਰੋ ਨਾਲ ਹੀ ਹਰ ਇੱਕ ਇਨਫੋਰਮੇਸ਼ਨ ਭਰ ਕੇ ਆਪਣੇ MP ਨੂੰ ਈਮੇਲ ਰਾਹੀਂ ਸਬਮਿਟ ਕਰੋ ਜੋ ਬਣੇਗੀ ਤੁਹਾਡੇ ਅਤੇ ਤੁਹਾਡੇ ਬੱਚਿਆਂ ਦੀ ਸਾਥੀ ਕਰੇਗੀ ਤੁਹਾਡੇ ਹੱਕਾਂ ਦੀ ਰਾਖੀ ਦੇਸ਼ ਦੁਨੀਆ ਦੀਆਂ ਤਾਜ਼ਾ ਖਬਰਾਂ ਦੇ ਲਈ ਹੁਣੇ ਪਲੇ ਸਟੋਰ ਤੋਂ ਡਾਊਨਲੋਡ ਕਰੋ ਪੰਜਾਬ ਦੀ ਆਵਾਜ਼ ਅਜੀਤ ਨਿਊਜ਼ ਐਪ ਹੁਣ ਤੁਹਾਡਾ ਆਪਣਾ ਅਜੀਤ ਹਰ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਉਪਲਬਧ ਹੈ ਫੇਸਬੁੱਕ ਦੇ ਉੱਤੇ ਹੁਣੇ ਲਾਈਕ ਅਤੇ ਫੋਲੋ ਕਰੋ ਅਜੀਤ ਦਾ ਆਫੀਸ਼ੀਅਲ ਪੇਜ ਡੇਲੀ ਅਜੀਤ ਅਤੇ ਹਾਂ ਨਾਲ ਹੀ ਦੋਸਤਾਂ ਨੂੰ ਪੇਜ ਲਾਈਕ ਕਰਨ ਦੇ ਲਈ ਇਨਵਾਈਟ ਕਰਨਾ ਨਾ ਭੁੱਲਣਾ ਇੰਨਾ ਹੀ ਨਹੀਂ ਹਿੰਦੀ ਦੇ ਵਿੱਚ ਖਬਰਾਂ ਵਾਸਤੇ ਲਾਈਕ ਅਤੇ ਫੋਲੋ ਕਰੋ ਸਾਡਾ ਫੇਸਬੁੱਕ ਪੇਜ ਅਜੀਤ ਸਮਾਚਾਰ ਹਿੰਦੀ ਯੂਟਿਊਬ ਦੇ ਉੱਤੇ ਵੀਡੀਓ ਖਬਰਾਂ ਦੇਖਣ ਦੇ ਲਈ ਹੁਣੇ ਸਬਸਕ੍ਰਾਈਬ ਕਰੋ ਅਜੀਤ ਦਾ ਆਫੀਸ਼ੀਅਲ ਯੂਟਿਊਬ ਚੈਨਲ ਅਜੀਤ ਵੈਬ TV ਤੁਹਾਡਾ ਆਪਣਾ ਅਜੀਤ ਹੁਣ ਟਵਿੱਟਰ ਅਤੇ ਇੰਸਟਾਗ੍ਰਾਮ ਦੇ ਉੱਤੇ ਵੀ ਉਪਲਬਧ ਹੈ ਟਵਿੱਟਰ ਦੇ ਉੱਤੇ ਖਬਰਾਂ ਦੇ ਲਈ ਫੋਲੋ ਕਰੋ ਡੇਲੀ ਅਜੀਤ ਅਤੇ ਇੰਸਟਾਗ੍ਰਾਮ ਦੇ ਉੱਤੇ ਖਬਰਾਂ ਦੇ ਨਾਲ ਨਾਲ ਵੀਡੀਓ ਦੇਖਣ ਦੇ ਲਈ ਫੋਲੋ ਕਰੋ ਬਲੂ ਟਿਕ ਵਾਲਾ ਸਾਡਾ ਆਫੀਸ਼ੀਅਲ ਚੈਨਲ ਡੇਲੀ ਅਜੀਤ ਤੁਹਾਡਾ ਆਪਣਾ ਭਰੋਸੇਯੋਗ ਚੈਨਲ ਤੁਹਾਡੀ ਆਪਣੀ ਆਵਾਜ਼ ਪੰਜਾਬ ਦੀ ਆਵਾਜ਼ ਅਜੀਤ